1971 की भारत पाक जंग च भारत देश की इस जित के 50 साल पूरे होने डीबियन बगेर की जित का याद दिवाते हुए डेरा बाबा नानक च फौज वालों एक समागम करवाया गया जिस राजपूता राइफल्स के फौजी अधिकारी मंत्री पंजाब सुखजिंदर सिंह रंधावा प्रशासन के अधिकारियों वालों जिथे देश के फौजी शहीदों को श्रद्धांजलि दी गई उथे ही 1971 की जंग की जित के 50 साल पूरे होने ते उन्हां वालों उन्हां फौजी जवानों अते शहीद होए फौजी जवानों के परिवारों जो 1971 की जंग च शामिल सन नूं सम्मानित किया। डेरा बाबा नानक विखे डीबियन बगेर की 1971 की जित दा याद च बनाई गई यादगार स्मारक विखे अज करवाए गए समागम च शामिल पंजाब दे मंत्री सुखजिंदर सिंह रंधावा ने पत्रकारां नाल गलबात करदिआं उन्हां कहा कि वह खुद इस सरहदी इलाके के वासी हन अते इत्थे अज शामिल हो के उन्हां नूं खुद 1971 की जंग वाले दिन याद आ रहे हैं क्योंकि उन्हां खुद यह जंग हंडाई है कि किवें इन्हां फौजी जवानों के सदका अज असी सुख माण रहे हैं। अते मंत्री रंधावा ने कहा कि यह देश की जित दे 50 साल हैं अते हर देशवासी लई माण वाली गल है। इस दे नाल ही मंत्री रंधावा ने पंजाब च करोना महामारी का कहर वधन ते आख्या कि अज पंजाब दे हालात विगड़ रहे हैं अते हर एक नूं खुद बचाव करन दी लोड़ है अते उन्हां कहा कि वह खुद प्रशासन अधिकारियों नूं इस बाबत सख्ती करन दे आदेश जारी कर रहे हैं अते उन्हां कहा कि राजनीतिक पार्टियां नूं भी चाहिए है कि वड्डियां रैलियां भी ना करन जिस नाल लोकां दी जान नूं खतरे च पाउण ते रोकिया जा सके। उत्थे ही बिक्रमजीत सिंह मजीठिया वालों मंत्री रंधावा से लाए जेल से बंद गैंगस्टर के आरोप से मंत्री सुखजिंदर सिंह रंधावा ने कहा कि मजीठिया जिन्हां गैंगस्टर का नाम लै रहा है वह उसके वर्कर सन उस लई काम करते हैं अते हुण उन्हां वालों सब उस गैंगस्टर नूं एक जेल च बंद कर नत्त पाई है अते वह कोई काला धंधा ना कर सकन। इसलिए बिक्रम मजीठिया अपने मित्र गैंगस्टर का पक्ष लैण लई मेरे खिलाफ़ बयानबाजी कर रहा है। इस दे नाल मुख्तार अंसारी दे पंजाब जेल च बंद होण अते उत्तर प्रदेश पुलिस नूं ना देण ते सवाल ते मंत्री पंजाब का कहना कि वह जेल मंत्री हैं अते उन्हां दा काम है जेल च बंद हर कैदी का ध्यान रखना अते जदकि बाहर भेजन का काम अदालत दे हुकम दे नाल है अते जां फिर इस बारे पंजाब दे मुख्यमंत्री जिन्हां कोल गृह विभाग अते वह दस सकते हैं अते मंत्री पंजाब सुखजिंदर सिंह रंधावा ने कहा कि उन्हां दा किसी भी गैंगस्टर जां बदमाश नाल कोई संबंध नहीं है। और अज जो इत्थे देख के पुरानी ज़्यादा ताज़ा हुई ने किवें जिहड़ा इत्थे पुल सीगा उहनूं डबल पुल सीगा उपर दी ट्रेन और जिहड़ी रोड सी दोनों चलदियां सीगियां और इन्ना जबरदस्त और बड़ी लड़ाई जिहड़ी जबरदस्त उत्थे लड़ाई हुई 3 दिन लड़ाई हुई और अल्टीमेटली साडियां फौजां ने उहनां दा पुल जिहड़ा कब्जे 'च लै के उहनूं तहस नहस कर दित्ता। उस वेले जिहड़ियां शहादतां होईआं उस वेले के जोड़े जवान उस वेले के जोड़े कर्नल से इतों के कमांडेंट से कमांडर से जोड़े ब्रिगेडियर से ब्रिगेड कमांडर इतों के डी एस अलावत उन्होंने अपने नाम भी लिया उन्होंने जो कुर्बानियां दतियां जो उन्होंने जो जिस तरीके ने लड़ाई लड़ी अज उन्होंने बदौलत असी इस धरती के उपर बैठे और मैनों हमने जोड़े जवान बच्चों कई जिन्होंने इतने समिटबंदी बार इतने भी सी और जोड़ा नैशनल फ्लैग अज भी उत्थे पिया वह भी डेरा बाबा नानक के बिल्कुल दुकान खोल के तो उस वे किया उत्थे जाके लहराया और जी जो इन थावान आईदा प्रोग्राम जोड़े सानू सारों सिर्फ यही नहीं कि जंगी शहीद या उन्होंने जोड़े परिवार ने उन्होंने आईदा दिन जोड़ी गोल्डन जुबली है वो तो सारे हिंदुस्तानियों का दिन है क्योंकि उस दिन पाकिस्तान के दो टुकड़े करके एक बांग्लादेश एक पाकिस्तान जोड़ा साड़ी सरकार ने उस वे इंदिरा गांधी ने उन्होंने किया और जनरल अरोड़े की पैरों के जी दुनिया की सब तो वड्डी हिस्टरी है कि इन्नी कभी आर्मी ने हथियार नहीं सी सरेंडर नहीं किया जिस वे उन्होंने पाकिस्तानी ने सरेंडर किया और हिंदुस्तान देखे किस्म के लम्मे पै गए थे तो अज उन्हों का दिन मना रहे और मैं बड़ा माण महसूस कर रहा
कि मैनू इत्थे आ के उस धरती ते जिथे 71 दे अज 50 साल हो गया उस लड़ाई हुई नूं तो उहनूं असीं याद कर रहे हां। उहनां दे परिवारां नूं मिले, उहनां दे रिश्तेदार जिहड़े इत्थे पहुंचे ने, उहनां दे कई एक बजुर्ग माता सी ਉਹਦੀਆਂ ਅੱਖਾਂ 'ਚ ਹੰਝੂ ਵੀ ਆਏ ਨੇ ਕਿ ਮੈਂ ਜੇ ਕਿਵੇਂ ਉਹਦੇ ਪਰਿਵਾਰ ਦੀਆਂ ਯਾਦਾਂ ਜਿਹੜੀਆਂ ਪੁਰਾਣੀਆਂ ਨੇ ਅਤੇ ਇਹ ਜਿਹੜੀਆਂ ਚੀਜ਼ਾਂ ਨੇ ਸਾਨੂੰ ਸਾਰਿਆਂ ਨੂੰ ਇਹਦੇ 'ਚ ਜਦੋਂ ਨੈਸ਼ਨਲ ਕੋਈ ਦਿਨ ਆਉਂਦਾ ਉਹਦੇ 'ਚ ਸਭ ਕੁਝ ਭੁੱਲ ਕੇ ਕਿ ਇਹ ਇੱਕ ਪਵਿੱਤਰ ਜਿਸ ਤਰ੍ਹਾਂ ਆਪਣਾ ਧਾਰਮਿਕ ਦਿਨ ਅਸੀਂ ਮਨਾਉਂਦੇ ਹਾਂ, ਸਾਨੂੰ ਇਹੋ ਜਿਹੇ ਆਪਣੇ ਧਾਰਮਿਕ ਤੌਰ 'ਤੇ ਇਹ ਦਿਨ ਮਨਾਉਣੇ ਚਾਹੀਦੇ ਨੇ। ਕਿ ਬਟਾਲੇ 'ਚ ਹੀ ਅੱਜ 2 ਮੌਤਾਂ ਜਿਹੜੀਆਂ ਅੱਜ ਹੀ ਹੋ ਗਈਆਂ ਨੇ। ਬੜਾ ਜਿਹੜਾ ਨਵਾਂ ਜਿਹੜਾ ਕਰੋਨਾ ਜਿਹੜਾ ਨਵਾਂ ਸੈਕਿੰਡ ਫੇਜ਼ ਨਹੀਂ, ਮੈਂ ਕਹਿੰਦਾ ਇਮੀਜੀਏਟਲੀ ਇੰਨੇ ਜਿਹੜੇ ਆ ਗਏ ਨੇ ਅਤੇ ਸਾਨੂੰ ਇਹਦੇ 'ਤੇ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ। ਠੀਕ ਆ ਅਸੀਂ ਇੰਜੈਕਸ਼ਨ ਵੀ ਲਵਾਏ ਨੇ ਪਰ ਫਿਰ ਵੀ ਜਿਹੜੇ ਮਾਸਕ ਜਿਹੜਾ ਵਾ ਇਹਦਾ ਤਾਂ ਆਪਾਂ ਬਿਲਕੁਲ ਹੀ ਭੁੱਲ ਗਏ ਹਾਂ ਕਿ ਕਦੀ ਬਿਮਾਰੀ ਆਈ ਵੀ ਸੀ। ਅਤੇ ਮੈਂ DC ਸਾਹਿਬ ਨੂੰ ਵੀ ਕਿਹਾ ਕਿ ਥੋੜ੍ਹੀ ਸਖਤਾਈ ਕਰੀਏ, ਲੋਕ ਨਰਮਾਈ ਨੂੰ ਬਿਲਕੁਲ ਨਹੀਂ ਸਮਝਦੇ। ਵਿਆਹਾਂ ਦੇ ਵਿੱਚ ਇਹਨੇ ਨੇ ਇਕੱਠ ਹੋਣੇ ਸ਼ੁਰੂ ਹੋ ਗਏ ਨੇ ਔਰ ਉਹਨਾਂ ਜਿਹੜੇ ਅਸੀਂ ਵੀ ਜਿਹੜੇ ਪੋਲੀਟੀਕਲ ਬੰਦੇ ਹਾਂ ਅਸੀਂ ਵੀ ਆਪਣੇ ਜਲਸੇ ਜਲੂਸ ਕਰਕੇ ਬੇਸ਼ੱਕ ਭਾਵੇਂ ਬਾਅਦ 'ਚ ਆਪਾਂ ਵੀ ਪੋਜ਼ਿਟਿਵ ਆ ਜਾਂਦੇ, ਸਾਨੂੰ ਵੀ ਥੋੜ੍ਹੀ ਜਿਹੀ ਲੋਕਾਂ ਦੇ ਲਈ ਆਪਣਾ ਮਫਾਦ ਛੱਡੀਏ ਕਿ ਸਾਡੀਆਂ ਇਲੈਕਸ਼ਨ ਆ ਰਹੀਆਂ ਅਸੀਂ ਕੁਝ ਕਰਨਾ। ਜੇ ਲੋਕ ਜਿੰਦਾ ਰਹਿਣਗੇ ਤਾਂ ਅਸੀਂ ਇਲੈਕਸ਼ਨ ਲੜਨੀਆਂ, ਤਾਂ ਜੇ ਇਸੇ ਤਰ੍ਹਾਂ ਬਿਮਾਰੀ ਵੱਧਦੀ ਰਹੀ ਇਹਨਾਂ ਚੀਜ਼ਾਂ 'ਤੇ ਮੈਂ ਐਡਮਿਨਿਸਟ੍ਰੇਸ਼ਨ ਨੂੰ ਕਹੂੰਗਾ ਕਿ ਥੋੜ੍ਹੀ ਸਖਤਾਈ ਕਰਨੀ ਚਾਹੀਦੀ ਆ ਔਰ ਇਮੀਜੀਏਟਲੀ ਜਿੱਥੇ ਸਖਤ ਕਦਮ ਚੁੱਕਣੇ ਆ ਉੱਥੇ ਸਾਨੂੰ ਚੁੱਕਣੇ ਪੈਣਗੇ। ਵੇਖੋ ਜਿੱਥੇ ਉਹਨਾਂ ਨੇ ਆਪਣੇ ਵੱਲੋਂ ਸਨਮਾਨਿਤ ਕੀਤਾ ਉੱਥੇ ਅਸੀਂ ਪੰਜਾਬ ਗਵਰਨਮੈਂਟ ਵੱਲੋਂ, ਕੋਆਪਰੇਟਿਵ ਡਿਪਾਰਟਮੈਂਟ ਵੱਲੋਂ, ਮਾਰਕਫੈਡ ਔਰ ਮਿਲਕਫੈਡ ਵੱਲੋਂ ਉਹਨਾਂ ਨੂੰ ਜਿਹੜੇ ਨੇ ਤੋਹਫੇ ਜਿਹੜੇ ਨੇ ਉਹਨਾਂ ਨੂੰ ਦਿੱਤੇ ਨੇ ਔਰ ਜਿੱਦਾਂ ਕਈਆਂ ਨੇ ਵਿੱਚੋਂ ਕਿਹਾ ਕਿ ਸਾਡੀਆਂ ਪੈਨਸ਼ਨਾਂ ਜਿਹੜੀਆਂ ਉਹ ਜਾ ਕੇ ਗੱਲ ਕਰਾਂਗੇ ਕਿਉਂਕਿ ਜਿਹੜੀ ਇੱਥੇ ਪੈਨਸ਼ਨ ਹੁੰਦੀ ਹੈ ਗਵਰਨਮੈਂਟ ਆਫ ਇੰਡੀਆ ਦੀ ਹੁੰਦੀ ਹੈ। ਅਤੇ ਇਹਨਾਂ ਦੇ DC ਸਾਹਿਬ ਨੇ ਉਹਨਾਂ ਦਾ ਐਡਰੈਸ ਵਗੈਰਾ ਲਿਖ ਲਏ ਨੇ ਕਿ ਕਿਹੜੇ ਕਿਹੜੇ ਪਿੰਡਾਂ ਦੇ ਨੇ ਉਹਨਾਂ ਦੀ ਗੱਲ ਜਿਹੜੀ ਹੈ ਗਵਰਨਮੈਂਟ ਆਫ ਇੰਡੀਆ। ਅੱਜ ਜਿਹੜੀ ਮੀਟਿੰਗ ਹੈ ਹੁਣ ਏਜੰਡਾ ਮੈਨੂੰ ਵੀ ਨਹੀਂ ਪਤਾ ਕਿ ਉਹਦੇ ਬਾਅਦ ਮੇਰਾ ਖਿਆਲ ਕੋਵਿਡ 'ਤੇ ਜ਼ਿਆਦਾ ਹੋਏਗੀ ਮੀਟਿੰਗ ਅਤੇ ਉਹਦੇ 'ਚ ਜੇ ਆਏਗੀ ਤਾਂ CM ਸਾਹਿਬ ਅਤੇ ਆਪ ਆਰਮੀ ਮੈਨ ਨੇ ਉਹਨਾਂ ਨੇ ਜ਼ਰੂਰ ਗੱਲ ਕਰਨੀ ਹੈ ਅਤੇ ਜਾ ਕੇ ਜਿਹੜੀ ਇਹਨਾਂ ਦੀਆਂ ਮੈਂ ਵੀ ਦੇਖੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਜਾ ਕੇ ਇਮੀਡੀਏਟਲੀ ਸੁਣਨਾ ਕਿ ਉੱਥੇ ਸਾਲੇ ਨੇ ਜੀਜੇ ਦੇ ਅਗੇਂਸਟ ਖਲੋ ਗਿਆ ਅਤੇ ਬਹੁਤੇ ਦਿਨ ਦੂਰ ਨੇ ਜਦੋਂ ਇਹ ਦੂਜਾ ਸਾਲਾ ਇਸ ਜੀਜੇ ਦੇ ਅਗੇਂਸਟ ਖੜਾ ਹੋਏਗਾ ਅਤੇ ਬਾਅਦ ਤੋਂ ਥੋੜ੍ਹੇ ਜਿਹੇ ਜਦੋਂ ਇਲੈਕਸ਼ਨ ਨੇੜੇ ਆਏਗੀ ਉਹਦੇ ਜੀਜੇ ਸਾਲੇ ਜਿਹੜੇ ਇਹਨਾਂ ਦੀਆਂ ਲੜਾਈਆਂ ਚੱਲਣਗੀਆਂ ਪੰਜਾਬ ਵਾਲੇ ਦੇਖਣਗੇ। ਵਾਕਿਆ ਮੈਨੂੰ ਬਦਕਿਸਮਤੀ ਦਾ ਮੈਨੂੰ ਕਹਿਣਾ ਪੈ ਰਿਹਾ ਕਿ ਜਿਸ ਵੇਲੇ ਅਸੈਂਬਲੀ ਦੇ ਵਿੱਚ ਵੀ ਗੱਲ ਚੱਲੀ ਸੀ ਅਤੇ ਉਸ ਵੇਲੇ ਜੋ ਬਿਕਰਮ ਮਜੀਠੀਆ ਦਾ ਜਵਾਬ ਸੀ ਬੜਾ ਸ਼ਰਮ ਵਾਲਾ ਸੀ। ਉਹਨਾਂ ਨੇ ਜਦੋਂ ਗੱਲ ਕੀਤੀ ਕਿ ਇਹਦੇ ਬਾਰੇ ਉਹ ਕਹਿੰਦਾ ਉਹਨਾਂ ਦੀ ਵੀ ਭੈਣ ਬੈਠੀ ਆ ਆਪਣੇ ਮਨਪ੍ਰੀਤ ਬਾਦਲ ਦੀ, ਉਹਨਾਂ ਦੀ ਵੀ ਭੈਣ, ਇਹਦਾ ਮਤਲਬ ਇੰਨੇ ਬਿਕਰਮ ਮਜੀਠੀ ਨੇ ਇਹ ਖਤਮ ਕਰ ਦਿੱਤਾ ਕਿ ਜਿਹੜੀ ਸੁਖਵੀਰ ਦੀ ਸਾਡੀ ਭੈਣ ਆ ਉਹ ਸਿਰਫ ਉਹਦੀ ਮਨਪ੍ਰੀਤ ਦੀ ਆ, ਇਹੋ ਜਿਹਾ ਜਵਾਬ ਦੇਣਾ ਇੱਥੇ ਇਹਦਾ ਮਤਲਬ ਕਿ ਇਹਦੇ ਦਿਲ 'ਚ ਪਹਿਲਾਂ ਸੀ। ਦੇਖੋ ਵੱਡੇ ਬਾਦਲ ਸਾਹਿਬ ਬੜੇ ਸਿਆਣੇ ਨੇ ਅਤੇ ਆਦੇਸ਼ ਪ੍ਰਤਾਪ ਵਰਗਾ ਬੜਾ ਸੁਲਝਿਆ ਔਰ ਮੈਂ ਤਾਂ ਕਹਿੰਦਾ ਉਹਨੇ ਗਲਤੀ ਬਹੁਤ ਵੱਡੀ ਕੀਤੀ ਕਿ ਅਕਾਲੀ ਦਲ 'ਚ ਉਹਨੂੰ ਜਾਣਾ ਨਹੀਂ ਸੀ ਚਾਹੀਦਾ। ਜੋ ਉਹਦੇ ਦਾਦੇ ਦਾ ਨਾਂ, ਜੋ ਉਹਦੇ ਦਾਦੇ ਦਾ ਰੁਤਬਾ, ਜੋ ਕੈਰੋਂ ਪਰਿਵਾਰ ਦਾ ਜੀ ਪੂਰੀ ਵਰਲਡ ਦੇ ਵਿੱਚ ਨਾਮ ਆ ਅਤੇ ਉਹ ਸਰਦਾਰ ਪ੍ਰਤਾਪ ਸਿੰਘ ਕੈਰੋਂ ਆ ਜੀ, ਅੱਜ ਪੰਜਾਬ ਦਾ ਨਾਮ ਆ ਜੀ ਐਗਰੀਕਲਚਰ ਗ੍ਰੀਨ ਰੈਵੋਲਿਊਸ਼ਨ, ਵਾਈਟ ਰੈਵੋਲਿਊਸ਼ਨ, ਜਾਂ ਪੰਜਾਬ ਦੀ ਤਰੱਕੀ ਦੇ ਵਿੱਚ ਇੰਡਸਟਰੀ 'ਚ ਜੇ ਇੰਡਸਟਰੀਅਲ ਰੈਵੋਲਿਊਸ਼ਨ ਜੇ ਲੈ ਕੇ ਤਾਂ ਉਹ ਸਰਦਾਰ ਪ੍ਰਤਾਪ ਸਿੰਘ ਕੈਰੋਂ ਲੈ ਕੇ। ਇਹਦੇ ਪਰਿਵਾਰ ਨੂੰ ਕੁਛ ਵੀ ਨਾ ਮਿਲਦਾ ਅਤੇ ਇਹਨਾਂ ਨੂੰ ਲੋਕਾਂ ਨੇ ਪੂਜਣਾ ਸੀ। ਅੱਜ ਇਹ ਵਿਕਰਮ ਵਰਗਿਆਂ ਕੋਲੋਂ ਅਤੇ ਵਿਰਸੇ ਵਲਟੋਏ ਜਿਹੜੇ ਕ੍ਰਿਮੀਨਲ ਬੰਦਿਆਂ ਕੋਲੋਂ ਆਦੇਸ਼ ਪ੍ਰਤਾਪ ਹੋਣੇ ਆਪਣੇ ਇੰਸਲਟ ਕਰਵਾ ਰਿਹਾ, ਮੈਂ ਕਹਿੰਦਾ ਬਹੁਤ ਮੰਦਭਾਗੀ ਗੱਲ। ਵਿਕਰਮ ਮਜੀਠੀਆ ਨੂੰ ਤਕਲੀਫ ਹੁਣ ਇਹ ਹੋ ਰਹੀ ਹੈ ਕਿ ਗੈਂਗਸਟਰ ਅਸੀਂ ਕੰਟਰੋਲ 'ਚੋਂ ਕਰ ਲੈਂਦੇ। ਮੈਂ ਉਹਨੂੰ ਦੱਸ ਦੇਣਾ ਚਾਹੁੰਦਾ ਕਿ ਉਹਦਾ ਟਾਈਮ ਹੁਣ ਦਾ ਟਾਈਮ ਜਿਹੜੇ ਨੇ ਅਸੀਂ ਆਪਣੇ ਗੈਂਗਸਟਰਾਂ ਨੂੰ ਕੰਟਰੋਲ ਕੀਤਾ ਔਰ ਵਿਕਰਮ ਨੂੰ ਹੁਣ ਇਹ ਤਕਲੀਫ ਹੈ ਕਿ ਜਿਹੜੇ ਉਹਦੇ ਵਰਕਰ ਸੀਗੇ ਗੈਂਗਸਟਰ ਉਹਨਾਂ ਨੂੰ ਨੱਥ ਕਿਉਂ ਪਾਈ ਜਾ ਰਹੀ ਹੈ, ਉਹਨਾਂ ਨੂੰ ਐਕਸਟੋਰਸ਼ਨ ਲਈ ਖੁੱਲ੍ਹਾ ਕਿਉਂ ਨਹੀਂ ਛੱਡਿਆ ਜਾ ਰਿਹਾ, ਉਹਨਾਂ ਦੀ ਗੁੰਡਾਗਰਦੀ ਕਿਉਂ ਬੰਦ ਕਰ ਦਿੱਤੀ। ਇੱਕ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਕਿ ਠੀਕ ਹੈ ਮੇਰੇ 'ਤੇ ਮੈਨੂੰ ਵੀ ਖਤਰਾ, ਮੇਰੇ 'ਤੇ ਜਦੋਂ ਗੈਂਗਸਟਰ ਜਿਹੜੇ ਆਪਾਂ ਟੈਰਰਿਸਟ ਜਾਂ ਰੈਡੀਕਲ ਜਿੰਨਾ ਕੋਈ ਉਹ ਕੋਈ ਏਮ ਸੀਗਾ ਉਹਨਾਂ ਦਾ, ਅਤੇ ਜਿਹੜੇ ਇਹ ਗੈਂਗਸਟਰ ਹੁੰਦੇ ਇਹ ਏਮਲੈਸ ਹੁੰਦੇ, ਇਹਨਾਂ ਦਾ ਕੰਮ ਹੁੰਦਾ ਲੁੱਟਣਾ ਔਰ ਅਨਾਰਕੀ ਫੈਲਾਉਣੀ। ਅਸੀਂ ਜਿਹੜੀ ਬਠਿੰਡਾ ਜੇਲ੍ਹ ਆ ਇਹਨੂੰ ਡੈੱਡ ਜ਼ੋਨ ਬਣਾਤਾ, ਸਾਰੇ ਇਹਦੇ ਜਿੰਨੇ ਇਹਦੇ ਵਿਕਰਮ ਮਜੀਠੀਆ ਦੇ ਦੋਸਤ ਨੇ ਜਿਨ੍ਹਾਂ ਲਈ ਇਹਨਾਂ ਇਹ ਹਰ ਰੋਜ਼ ਹੀ ਬੋਲਦਾ, ਉਹ ਸਾਰੇ ਦੇ ਜਿਹੜੇ ਮਿੱਤਰ ਨੇ ਇੱਕ ਜੇਲ੍ਹ 'ਚ ਬੰਦ ਕਰਕੇ ਉੱਥੇ ਪੂਰੀ ਸਿਕਿਉਰਿਟੀ ਕਰਕੇ ਪੂਰੀ ਸਿਕਿਉਰਿਟੀ ਰੱਖਾਂਗੇ ਔਰ ਇਹਨਾਂ ਗੁੰਡਿਆਂ ਨੂੰ ਨੱਥ ਪਾਵਾਂਗੇ। ਤੁਹਾਨੂੰ ਇਹ ਦੱਸ ਦੇਣੀ ਚਾਹੁੰਦਾ ਕਿ ਬੜੀ DC ਸਾਹਿਬ ਨੂੰ ਜਾਂ ਬਾਕੀਆਂ ਨੂੰ ਪਤਾ, ਜਿਹੜੀ ਜੇਲ੍ਹ ਹੁੰਦੀ ਆ ਇਹ ਜੇਲ੍ਹ ਦੇ ਵਿੱਚ ਨਾ ਅਸੀਂ ਆਪਣੀ ਮਰਜ਼ੀ ਨਾਲ ਬੰਦਾ ਲੈ ਸਕਦੇ, ਜੁਡੀਸ਼ੀਅਲ ਰਿਮਾਂਡ ਹੋਏ ਅਤੇ ਜੇਲ੍ਹ 'ਚ ਬੰਦਾ ਐਂਟਰ ਕਰ ਸਕਦਾ। ਇਹ ਤੁਹਾਨੂੰ ਮੈਂ ਜਿਹੜਾ ਦੱਸਦਾ, ਜਦੋਂ ਉਹ ਬਿਨਾਂ ਮਤਲਬ ਤੋਂ
ਇਹ ਜਿਹੜਾ ਬੋਲੀ ਜਾਂਦਾ ਜਿਹਨੇ ਪਰਿਵਾਰ ਖੇਰੂੰ ਖੇਰੂੰ ਕਰ ਦਿੱਤਾ, ਜਿਸ ਬੰਦੇ ਨੇ ਆ ਕੇ ਪਹਿਲਾਂ ਚਾਚੇ ਦਾ ਮੁੰਡਾ ਬਾਹਰ ਕੱਢਿਆ, ਮਨਪ੍ਰੀਤ ਨੂੰ ਬਾਹਰ ਕੱਢਿਆ, ਅਤੇ ਹੁਣ ਆ ਕੇ ਉਹਨਾਂ ਦੇ ਪਰਿਵਾਰ ਦੇ ਵਿੱਚ ਭੈਣ ਭਰਾ ਨੂੰ ਲੜਾ ਦਿੱਤਾ। ਬੜੀ ਬਦ ਕਿਸਮ ਦੀ ਗੱਲ ਆ। ਔਰ ਮੈਂ ਤੁਹਾਨੂੰ ਇਹਦੇ ਜੇ ਜੁਡੀਸ਼ੀਅਲ ਰਿਮਾਂਡ ਹੋਵੇ ਤਾਂ ਜੇਲ੍ਹ ਦੇ ਬੰਦਾ ਅੰਦਰ ਐਂਟਰ ਕਰ ਸਕਦਾ, ਅਤੇ ਜੇ ਉਹਦੀ ਕੋਰਟ ਉਹਨੂੰ ਆਰਡਰ ਕਰ ਦਿੰਦੀ ਆ ਅਤੇ ਜਿਹੜੀ ਕੋਰਟ ਆ ਜੋ ਕਹਿੰਦੀ ਆ ਕਿ ਉਹਨੂੰ ਪਾਕਿਸਤਾਨ ਲੈ ਕੇ ਜਾਓ, ਜੇਲ੍ਹ ਡਿਪਾਰਟਮੈਂਟ ਕਦੀ ਨਹੀਂ ਰੋਕ ਸਕਦਾ। ਜੇ ਬਹੁਤ ਰੋਕ ਵੀ ਸਕਦਾ ਹੋਏਗਾ ਤਾਂ 23 ਘੰਟਿਆਂ ਤੋਂ ਵੱਧ ਕਰੀ ਜੇਲ੍ਹ ਡਿਪਾਰਟਮੈਂਟ ਆਪਣੀ ਦਖਲਅੰਦਾਜ਼ੀ। ਜੇ ਸ਼ਾਮ ਨੂੰ 6 ਵਜੇ ਆਇਆ ਤਾਂ ਕਹਿ ਦੇਣਗੇ ਜੀ ਸ਼ਾਮ ਹੋ ਗਈ ਆ, ਅਤੇ ਅਗਲੇ 5 ਵਜੇ ਤੱਕ ਉਹਨਾਂ ਨੂੰ ਰਿਲੀਜ਼ ਕਰਨਾ ਪੈ ਗਿਆ, ਤਾਂ ਮਤਲਬ 23 ਘੰਟਿਆਂ ਦੇ ਵਿੱਚ ਬੰਦਾ ਰਿਲੀਜ਼ ਹੋਏਗਾ। ਇਹਨੂੰ ਮੈਂ ਦੱਸਣਾ ਚਾਹੁੰਦਾ, ਪੈਸੇ ਵੀ ਖਰਚਣੇ ਪੈ ਰਹੇ, ਇਹ ਮੇਰਾ ਕੰਮ, 1 ਮਿੰਟ ਦੱਸ ਦੇਣਾ, ਇਹਦਾ ਮੇਰਾ ਕੰਮ ਹੈ ਸਿਰਫ ਸਿਕਿਉਰਿਟੀ ਦਾ, ਜੇਲ੍ਹ ਦੇ ਵਿੱਚ ਰੱਖ ਰਖਾ ਦਾ, ਜੇਲ੍ਹ ਦੇ ਵਿੱਚ ਦੇਖਣਾ ਕਿ ਉਹਨਾਂ ਰੋਟੀ ਪਾਣੀ ਚੰਗਾ ਕੈਦੀਆਂ ਨੂੰ ਮਿਲਦਾ ਕਿ ਨਹੀਂ। ਇਹ ਤੁਸੀਂ ਜਿਹੜਾ ਸਵਾਲ ਪੁੱਛੋਗੇ ਹੋਮ ਮਿਨਿਸਟਰ ਸਾਹਿਬ ਨੂੰ, ਕੈਪਟਨ ਸਾਹਿਬ ਦਾ ਸਵਾਲ ਬਣਦਾ, ਇਹ ਮੇਰਾ ਸਵਾਲ ਨਹੀਂ ਬਣਦਾ। ਜਿਹੜਾ ਕਿਸੇ ਨੂੰ ਪੇਸ਼ ਕਰਨਾ ਉਹ ਪੰਜਾਬ ਪੁਲਿਸ ਲੈ ਕੇ ਜਾਂਦੀ ਆ, ਅਸੀਂ ਸਿਰਫ ਗੇਟ ਤੱਕ ਉਹਨਾਂ ਦੇ ਨਾਂ ਲਿਖਦੇ ਹਾਂ ਅਤੇ ਕਿਹੜੇ ਬੰਦੇ ਲੈਣਾ ਆ ਉਹਨਾਂ ਨੂੰ ਹੈਂਡਕੋਵਰ ਕਰਦੇ ਹਾਂ। ਜੇਲ੍ਹ ਤੋਂ ਬਾਹਰ ਮੇਰਾ ਕੋਈ ਕਿਸੇ ਗੁੰਡੇ ਬਦਮਾਸ਼ ਨਾਲ ਬਿਕਰਮ ਨਾਲ ਕੋਈ ਰਿਲੇਸ਼ਨ।